ਹੈਲੋ ਦੋਸਤੋ, ਬਹੁਤ ਬਹੁਤ ਸਵਾਗਤ ਹੈ ਜੀ ਤੁਹਾਡਾ ਸਾਡੇ ਆਪਣੇ ਚੈਨਲ ਸਕਿਜਾ ਟਿਊਸ਼ਨ 'ਚ। ਤਾਂ ਜਿਹੜੀ ਇਹ ਵੀਡੀਓ ਹੈ, ਇਹ ਸਾਰੀ ਜਿਹੜੇ ਵੀ ਕੈਂਡੀਡੇਟਸ ਦੇ ਲਈ ਹੈ, ਜਿਹੜੇ ETT ਕੈਡਰ ਦੇ ਕੈਂਡੀਡੇਟਸ ਹੈ, ਠੀਕ ਹੈ? ਤਾਂ ਬੜੇ ਧਿਆਨ ਨਾਲ ਸੁਣਿਓ ਜੀ ਲਾਸਟ ਤੱਕ। ਤੁਹਾਨੂੰ ਇਸੇ ਵੀਡੀਓ ਦੇ ਵਿੱਚ, ਜਿਹੜਾ ਹੁਣ ਇਹ ਤੁਸੀਂ ਸੁਣ ਰਹੇ ਹੋ ਨਾ, ਇਹਦੇ ਵਿੱਚ ਤੁਹਾਨੂੰ ਦੋ ਜਿਹੜੇ ਬੈਚਿਸ ਹੈ ਨਾ ਆਪਣੇ, ਉਹਨਾਂ ਬਾਰੇ ਮੈਂ ਜਾਣਕਾਰੀ ਦੇਣੀ ਹੈ, ਠੀਕ ਹੈ? ਇੱਕ ਤਾਂ ਬੈਚ ਹੈ ਜਿਹੜਾ ਮੈਂ ਕੱਲ ਹੀ ਖਤਮ ਕੀਤਾ ਹੈ, ਕੱਲ ਜਿਹੜਾ ਮੈਂ ਬੈਚ ਖਤਮ ਕੀਤਾ ਉਹ ETT ਕੈਡਰ ਦਾ, ETT ਕੈਡਰ ਦਾ ਮੈਥ ਦਾ ਬੈਚ ਹੈ ਨਾ ਜਿਹੜਾ 90 ਦਿਨ ਵਾਲਾ, ਉਹ ਕੱਲ ਹੀ ਮੈਂ ਖਤਮ ਕੀਤਾ ਹਲੇ, ਠੀਕ ਹੈ? ਔਰ ਇੱਕ ਜਿਹੜਾ ਨਿਊ ਬੈਚ ਹੈ, ਫਸਟ ਜਿਹੜਾ ਨਿਊ ਬੈਚ ਹੈ, ਫਸਟ ਨੰਬਰ ਤੇ ਜਿਹੜਾ ਨਿਊ ਬੈਚ ਚੱਲਣਾ ਹੈ ਮੰਡੇ ਤੋਂ, ਠੀਕ ਹੈ, ਉਹ ਚੱਲਣਾ ਹੈ ਸੇਮ ਬੈਚ ਜਿਹੜਾ ETT ਕੈਡਰ ਦੇ ਮੈਥ ਦਾ, ਠੀਕ ਹੈ? ETT ਕੈਡਰ ਦੇ ਮੈਥ ਦਾ, ਜਿਹਦੇ ਵਿੱਚ ਦੇਖੋ ਬੜੇ ਧਿਆਨ ਨਾਲ ਸੁਣਿਓ, ਜਿਹਦੇ ਵਿੱਚ ਆਪਾਂ ਬੇਸਿਕ ਕਰਾਂਗੇ ਸਾਰਾ, ਪਲੱਸ MCQ ਕਰਾਂਗੇ, ਪਲੱਸ ਓਲ ਚੈਪਟਰਸ ਦੀ ਐਕਸਪਲੇਨੇਸ਼ਨ ਕਰਾਂਗੇ, ਠੀਕ ਹੈ? ਔਰ ਨਾਲ ਹੀ ਲਾਸਟ ਤੇ ਆਪਾਂ ਮੌਕ ਟੈਸਟ ਕਰਾਂਗੇ। ਮਤਲਬ ਤੁਹਾਨੂੰ ਹੋਰ ਕੋਈ ਐਕਸਟਰਾ ਬੁੱਕ ਦੀ ਲੋੜ ਨਹੀਂ ਪੈਣੀ। ਤੁਸੀਂ ਇਹ ਬੈਚ ਜਿਹੜਾ ਲਾਈਵ ਹੋਊਗਾ, ਲਾਈਵ ਇਹਦੀ ਕਲਾਸ ਸ਼ਾਮ ਨੂੰ 7 ਤੋਂ 8 ਵਜੇ ਤੱਕ ਹੋਊਗੀ, ਮੰਡੇ ਤੋਂ ਡੇਲੀ, ਠੀਕ ਹੈ? ਕਿਉਂਕਿ ਇੱਕ ਜਿਹੜਾ ਮੈਂ ਹੈਗਾ ਬੈਚ ਕੱਲ੍ਹ ਹੀ ਖਤਮ ਕੀਤਾ ਹੈ, ਔਰ ਨਾਲ ਦੀ ਨਾਲ ਬੱਚੇ ਮੈਨੂੰ ਕਹਿ ਰਹੇ ਸੀ ਸਰ ਅਸੀਂ ਲਾਈਵ ਆਉਣਾ ਹੈ, ਤੇ ਮੈਂ ਨਾਲ ਦੀ ਨਾਲ 2 ਦਿਨਾਂ ਬਾਅਦ ਕੱਲ੍ਹ ਤੋਂ ਫਿਰ ਸਟਾਰਟ ਕਰਤਾ ਮੰਡੇ ਤੋਂ, ਜਿਹੜਾ ਇਹ ਵਾਲਾ ਬੈਚ ਹੈ ਆਪਣਾ ETT ਕੈਡਰ ਮੈਥ ਦਾ, ਠੀਕ ਹੈ? ਔਰ ਬਹੁਤ ਹੀ ਇੰਪੋਰਟੈਂਟ ਬੈਚ ਹੈ, ਮੈਂ ਤੁਹਾਨੂੰ ਦੱਸ ਰਿਹਾ। ਇਹਦੀ ਕਲਾਸ ਹੈ ਜਿਹੜੀ ਮੈਂ ਦੱਸ ਦਿੰਦਾ, 7 ਤੋਂ 8 ਈਵਨਿੰਗ ਹੋਇਆ ਕਰੇਗੀ ਜੀ, ਡੇਲੀ ਲਾਈਵ। ਔਰ ਈਵਨਿੰਗ ਤੋਂ ਬਾਅਦ ਅਗਰ ਕੋਈ ਤੁਹਾਨੂੰ ਲਾਈਵ ਕਲਾਸ ਤੁਸੀਂ ਨਹੀਂ ਵੀ ਲਗਾ ਸਕਦੇ, ਹੈ ਨਾ, ਕੋਈ ਪ੍ਰੋਬਲਮ ਆਉਂਦੀ ਹੈ ਜਾਂ ਤੁਹਾਨੂੰ ਕਈ ਵਾਰੀ ਕੋਈ ਟਾਈਮ ਨਹੀਂ ਮਿਲਦਾ, ਤਾਂ ਤੁਸੀਂ ਇਹਦੀ ਰਿਕਾਰਡਿੰਗ ਜਦੋਂ ਮਰਜ਼ੀ ਦੇਖ ਸਕਦੇ ਹੋ, ਔਰ ਇਹਦੀ ਰਿਕਾਰਡਿੰਗ ਆਉਣ ਵਾਲੇ ਟਾਈਮ ਤੱਕ, ਪੋਸਟਾਂ ਤੱਕ ਤੁਹਾਡੇ ਕੋਲੇ ਰਹਿਣੀ ਹੈ, ਠੀਕ ਹੈ? ਡਿਲੀਟ ਨਹੀਂ ਹੋਏਗੀ। ਔਰ ਦੂਜੀ ਗੱਲ ਹੈ, ਇਹਦੇ ਲਈ ਇੱਕ ਨਿਊ ਜਿਹੜਾ, ਦੋ ਗਰੁੱਪ ਬਣਨਗੇ ਇਹਦੇ ਲਈ। ਇੱਕ ਗਰੁੱਪ ਤਾਂ ਉਹ ਹੋਏਗਾ ਜਿਹਦੇ ਵਿੱਚ ਤੁਹਾਨੂੰ ਡੇਲੀ ਲਾਈਵ ਕਲਾਸ ਦਾ ਲਿੰਕ ਆਏਗਾ, ਔਰ ਇੱਕ ਗਰੁੱਪ ਤੁਹਾਨੂੰ ਡਿਸਕਸ਼ਨ ਵਾਸਤੇ ਮਿਲੇਗਾ, ਕਿ ਜਿਹੜੇ ਮੈਂ ਸਵਾਲ ਹੋਮਵਰਕ ਨੂੰ ਦੇ ਦਿੰਦਾ, ਜਾਂ ਤੁਸੀਂ ਆਪਣੇ ਹੀ ਸਟੂਡੈਂਟਸ ਦੇ ਨਾਲ ਨਾਲ ਜਿਹੜੇ ਤੁਹਾਡੇ ਸਟੂਡੈਂਟਸ ਹੋਣਗੇ ਮੈਥ ਵਾਲੇ, ਉਹਦੇ ਨਾਲ ਤੁਸੀਂ ਕੁਝ ਵੀ ਡਾਊਟ ਹੈ ਉਹ ਕਲੀਅਰ ਕਰ ਸਕਦੇ ਹੋ। ਤੀਜੇ ਨੰਬਰ ਤੇ ਤੁਹਾਨੂੰ ਅਗਰ ਕੋਈ ਡਾਊਟ ਮੇਥੋਂ ਤੁਸੀਂ ਪੁੱਛਣਾ, ਤਾਂ ਮੇਰਾ ਨੰਬਰ ਹੈ ਜਿਹੜਾ ਤੁਹਾਡੀ ਸਕਰੀਨ ਉੱਪਰ, ਇਹ ਨੰਬਰ ਤੇ ਤੁਸੀਂ ਮੈਨੂੰ ਕਾਲ ਕਰ ਸਕਦੇ ਹੋ ਐਨੀ ਟਾਈਮ, ਜਦੋਂ ਮਰਜ਼ੀ, ਠੀਕ ਹੈ, ਸਵੇਰ ਤੋਂ ਸ਼ਾਮ ਤੱਕ, ਉਹ ਡਾਊਟ ਪੁੱਛ ਸਕਦੇ ਹੋ, ਜਾਂ ਕੋਈ ਵੀ ਤੁਹਾਨੂੰ ਕਿਸੇ ਵੀ ਤਰ੍ਹਾਂ ਦੀ ਕੋਈ ਪ੍ਰੋਬਲਮ ਆਵੇ ਕਿਸੇ ਚੀਜ਼ ਰਿਲੇਟਡ, ਤਾਂ ਤੁਸੀਂ ਮੈਨੂੰ ਕਾਲ ਕਰ ਸਕਦੇ ਹੋ, ਠੀਕ ਹੈ ਜੀ? ਜਦੋਂ ਮਰਜ਼ੀ ਕਾਲ ਕਰ ਸਕਦੇ ਹੋ ਤੇ ਪੁੱਛ ਸਕਦੇ ਹੋ। ਔਰ ਜੇ ਇਹਦੀ ਫੀਸ ਦੀ ਗੱਲ ਕਰੀਏ, ਤਾਂ ਇਹਦੀ ਫੀਸ ਜਿਹੜੀ ਪੂਰੇ ਮੈਥ ਦੀ ਫੀਸ ਸਿਰਫ 1000 ਹੈ ਜੀ, ਕਿਉਂਕਿ ਪਿਛਲੀ ਵਾਰ ਜਿਹੜੀ 500 ਰੱਖੀ ਸੀ, ਇਸ ਵਾਰ 1000 ਇਸ ਕਰਕੇ ਰੱਖੀ ਹੈ ਕਿਉਂਕਿ ਇਹਦੇ ਵਿੱਚ 3 ਮੰਥ ਦਾ ਬੈਚ ਹੈ ਜੀ, ਇਹ ਆਪਣਾ 90 ਦਿਨਾਂ ਦਾ ਸਭ ਤੋਂ ਸਸਤਾ ਬੈਚ, ਆਪ ਹੀ ਦੇਖ ਲਓ, ਦੇਖ ਲਓ ਕਿ 3 ਮੰਥ ਪੜ੍ਹਨਾ ਲਗਾਤਾਰ, ਔਰ ਕਰਨੀ ਵੀ ਆਪਾਂ ਗੌਰਮੈਂਟ ਇਗਜ਼ਾਮ ਦੀ ਤਿਆਰੀ ਹੈ ਨਾ, ਔਰ 1 ਮੰਥ ਦੀ ਫੀਸ ਤੁਸੀਂ ਆਪ ਹੀ ਸੋਚ ਲਓ ਕਿੰਨੀ ਬਣੀ। ਔਰ ਦੂਜੀ ਗੱਲ, ਇਹਦੇ ਵਿੱਚ ਬੇਸਿਕ ਐਕਸਪਲੇਨੇਸ਼ਨ, MCQ ਥਿਊਰੀ ਸਭ ਕੁਝ ਤੁਹਾਨੂੰ ਮਿਲੇਗਾ। ਔਰ ਦੂਜੀ ਗੱਲ ਹੈ ਡਾਊਟ ਸੈਸ਼ਨ ਵੀ, ਜੋ ਵੀ ਤੁਹਾਨੂੰ ਡਾਊਟ ਹੋਵੇਗਾ ਉਹ ਵੀ ਇਹਦੇ ਵਿੱਚ ਤੁਹਾਨੂੰ, ਮਤਲਬ ਤੁਹਾਡੇ ਡਾਊਟਸ ਕਲੀਅਰ ਕੀਤੇ ਜਾਣਗੇ, ਠੀਕ ਹੈ ਜੀ? ਔਰ ਹੁਣ ਜੇ ਆਪਾਂ ਸੈਕਿੰਡ ਬੈਚ ਦੀ ਗੱਲ ਕਰੀਏ, ਦੇਖੋ ਸੈਕਿੰਡ ਬੈਚ ਹੈ ਜਿਹੜਾ ਤੁਹਾਡਾ, ਇੱਕ ਸੈਕਿੰਡ ਬੈਚ ਹੈ ਤੁਹਾਡਾ ਸਾਇੰਸ ਦਾ ਜਿਹੜਾ ਬੈਚ ਹੈ, ਉਹ ਜਲਦੀ ਮੈਂ ਡੇਟ ਅਨਾਊਂਸ ਕਰ ਦੂੰਗਾ ETT ਕੈਡਰ ਵਾਲਿਆਂ ਦੇ ਲਈ, ਕਿ ਸਾਇੰਸ ਦਾ ਬੈਚ ਹੈ ਜਿਹੜਾ ਉਹ ਕਦੋਂ ਸਟਾਰਟ ਹੋਣਾ। ਔਰ ਜਲਦੀ ਨੈਕਸਟ ਵੀਕ ਤੁਹਾਨੂੰ ਸਾਇੰਸ ਦਾ ਬੈਚ ਵੀ ਜਿਹੜਾ ਦੇਖਣ ਨੂੰ ਮਿਲ ਜਾਏਗਾ, ਲਾਈਵ ਬੈਚ ਹੋਏਗਾ, ਉਹਦੀ ਕਲਾਸ ਦੀ ਟਾਈਮਿੰਗ ਔਰ ਟੀਚਰ ਔਰ
ਉਹਦੀ ਵੀ ਸਾਰਾ ਕੁਝ ਤੁਹਾਨੂੰ ਮੈਂ ਦੱਸ ਦੇਵਾਂਗਾ। ਸੈਕਿੰਡ ਬੈਚ ਜਿਹੜਾ ਸਾਇੰਸ ਦਾ ਉਹ ਵੀ ਸਟਾਰਟ ਹੋ ਜਾਏਗਾ, ਠੀਕ ਹੈ। ਔਰ ਇੱਕ ਐਕਸਟਰਾ ਨੋਲੇਜ ਹੋਰ ਦੇ ਦਿੰਦਾ ਤੁਹਾਨੂੰ, 1 ਜਨਵਰੀ ਤੋਂ, 1 ਜਨਵਰੀ ਤੋਂ ਆਪਣਾ ਪੰਜਾਬ ਦੇ ਜਿਹੜੇ ਵੀ ਕੰਪੀਟੀਸ਼ਨ ਐਗਜ਼ਾਮ ਹੁੰਦੇ ਆ ਕਲਰਕ ਦੇ, ਜਿਵੇਂ ਕਿ PSPCL ਹੋ ਗਿਆ ਜਾਂ PSSSB ਹੋ ਗਿਆ ਜਾਂ PCS ਹੋ ਗਿਆ ਜਾਂ ਕੋਈ ਵੀ ਦੇਖੋ ਐਗਜ਼ਾਮ ਆਉਂਦਾ ਜਿਹਦੇ ਵਿੱਚ ਕਲਰਕ ਦਾ ਐਗਜ਼ਾਮ ਹੁੰਦਾ, ਜਿਹਦੇ ਵਿੱਚ ਮੈਥ ਹੋ ਗਿਆ, ਰੀਜਨਿੰਗ ਹੋ ਗਈ ਜਾਂ ਫਿਰ ਕੰਪਿਊਟਰ ਹੋ ਗਿਆ, ਇੰਗਲਿਸ਼ ਹੋ ਗਈ, ਕਰੰਟ ਅਫੇਅਰ GK ਹੋ ਗਈ, ਪੰਜਾਬੀ ਪੇਪਰ AB ਦੋਨੋਂ ਹੋ ਗਏ, ਇਹ ਵਾਲੇ ਸਾਰੇ ਸਬਜੈਕਟਸ ਉਹਦੇ ਵਿੱਚ ਟੋਟਲ ਕਵਰ ਕਰਾਏ ਜਾਣਗੇ ਵੱਖਰੇ ਵੱਖਰੇ ਟੀਚਰਸ ਦੁਆਰਾ, ਠੀਕ ਹੈ। ਇਹ ਜਿਹੜੀ ਜਾਣਕਾਰੀ 1 ਜੈਨ ਤੋਂ ਸ਼ੁਰੂ ਹੈ, 1 ਜੈਨ 2024 ਤੋਂ ਸਟਾਰਟ ਹੈ ਇਹ ਬੈਚ, ਔਰ ਫੁੱਲ ਬੈਚ 3 ਮੰਥ ਦਾ ਹੋਏਗਾ, ਜਿੰਨੇ ਵੀ ਟੀਚਰਸ ਹੈ ਤੁਹਾਨੂੰ ਪੜ੍ਹਾਉਣਗੇ, ਔਰ ਇਹਦੀ ਸਿਰਫ 3,000 ਫੀਸ ਹੋਊਗੀ, ਜ਼ਿਆਦਾ ਫੀਸ ਇਹਦੀ ਨਹੀਂ ਹੋਊਗੀ, ਠੀਕ ਹੈ ਜੀ। ਔਰ ਤੁਹਾਨੂੰ ਤੁਸੀਂ ਕਿਸੇ ਵੀ ਤਰ੍ਹਾਂ ਦੀ ਜਾਣਕਾਰੀ ਲੈਣੀ ਹੈ ਤਾਂ ਤੁਸੀਂ ਇਸ ਨੰਬਰ ਦੇ ਉੱਪਰ ਕਾਲ ਕਰ ਸਕਦੇ ਹੋ ਜਦੋਂ ਮਰਜ਼ੀ, ਐਨੀ ਟਾਈਮ, ਠੀਕ ਹੈ, ਪੁੱਛ ਸਕਦੇ ਹੋ, ਇਹ ਮੇਰਾ ਨੰਬਰ ਹੈ, ਠੀਕ ਹੈ ਜੀ, ਤੁਸੀਂ ਸੇਵ ਕਰ ਸਕਦੇ ਹੋ ਤੇ ਮੈਨੂੰ ਕਾਲ ਜਿਹੜਾ ਕਰ ਸਕਦੇ ਹੋ, ਪੁੱਛ ਸਕਦੇ ਹੋ ਜੋ ਮਰਜ਼ੀ, ਠੀਕ ਹੈ। ਮੈਂ ਦੱਸ ਦਿੱਤਾ ਹੁਣ ਤੁਹਾਨੂੰ ਮੈਥ, ਸਾਇੰਸ ਔਰ ਕਲਰਕ ਦੇ ਬੈਚ ਬਾਰੇ। ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰੋ ਤਾਂ ਕਿ ਤੁਹਾਡੇ ਸਾਰੇ ਫਰੈਂਡਸ ਨੂੰ ਪਤਾ ਲੱਗ ਜੇ ਕਿ ਸਰ ਕਲਾਸਿਸ ਸਟਾਰਟ ਕਰਦੇ ਪਏ ਆ ਔਰ ਇੱਕ ਬੈਚ ਖਤਮ ਹੋ ਗਿਆ, ਕੱਲ ਇੱਕ ਸੋਮਵਾਰ ਤੋਂ ਸਟਾਰਟ ਹੋ ਜਾਏਗਾ। ਇੱਕ ਸੱਚ ਹੋਰ ਗੱਲ ਦੱਸਾਂ, PSTET 1 ਦਾ ਮੈਥ ਦਾ ਬੈਚ ਵੀ ਚੱਲ ਰਿਹਾ, ਠੀਕ ਹੈ। ਉਹਦੀ ਕਲਾਸ 8 ਵਜੇ ਹੁੰਦੀ ਹੈ ਰਾਤ ਨੂੰ, ਡੇਲੀ ਲਾਈਵ ਕਲਾਸ ਹੁੰਦੀ ਹੈ PSTET 1 ਦਾ ਮੈਥ, ਠੀਕ ਹੈ। ਬਹੁਤ ਬਹੁਤ ਥੈਂਕ ਯੂ ਜੀ, ਬਹੁਤ ਬਹੁਤ ਸ਼ੁਕਰੀਆ।